लोगों ने बहुत वड्डा बहुमत दिता है। कई जगह पर आप तो इलेक्शन कंपेन लिए जाया भी नहीं गया, उत्थों भी मशीन भर भर के उन्होंने आपू जताया। शायद उन्होंने उम्मीद होगी कि कोई गल नहीं, बिजी होणगे किते होर। कई बार डोर टू डोर करते हुए कई घर रह जाते हैं, उन्होंने घर भी जाना पेगा। कई बार ढाणियां या कोठे, साढ़े वाल कोठे कह देंगे ने, इधर ढाणी कह देंगे ने, माझे च डेरा कह देंगे ने, उत्थे नहीं जाया गया होगा, पर उत्थे भी मसले हैगे ने, उत्थे दियां भी समस्यावां हैगियां ने। जिथे मसला है, जिथे समस्या है, जिथे कोई मुद्दा है, आपां उत्थे जाना है। आपां ये नहीं देखना कि इस पिंड चों आपां नूं घट पईआं सी, इस पिंड वाले ने आपां नूं आए नहीं किया, ये उन्हां दा काम सीगा, ये आपां हुण खत्म करना। मैं उस दिन भी कहा सी जिन्हां ने आपूं नहीं भी वोटां पाईआं, आपां उन्हां दे भी MLA आ, उन्हां दी भी सरकार है, उन्हां दे भी मंत्री आ, उन्हां दे भी मुख्यमंत्री आ। जिंदगी च जे किसे पैसे कमा के तो बहुत दुनिया चली जाती है, पर जे किसी की जिंदगी च कोई सुधार कर दे, उहदे जीवन च कोई चेंज कर दे, जे तुहाडे एक साइन करन नाल किसी के घर का चुल्हा जिहड़ा उहदी अग बलदी है, जे तुहाडे एक साइन करन नाल किसी बजुर्ग की इलाज की जिहड़ा वो प्रबंध हुंदा है, जे तुहाडे किसी दे साइन करन नाल किसी बच्चे की किताब के चार वर्के मिल जाते हैं, वस्ता मिल जाता है, पढ़ाई मिल जाती है, तो मैं लगता है तो वड्डा कोई पुन नहीं हो सकता। क्योंकि सियाने कहिंदे आ कि परमात्मा लोगों ही वसदा है। कई बारी मेरे को भी कुछ ऐदां दे बच्चे आ जाते सी जिहड़े परमात्मा ने, जिन्हां नूं आपां स्पैशल किड बोल दिंदे आ, परमात्मा ने कोई कमी रखती दिमागी तौर पर, वह भी झाड़ू तो केजरीवाल तो भगवंत मान में जानते सी, तो मैं उन्होंने स्टेज पर बुलाता सी, बिठाता सी, और एक गल कहता सी लोगों कि मजाक ना उड़ायो, ना जाने किस भेस में ना रायन मिल जाए, कोई पता नहीं रब किहड़े भेस च फिरदा इत्थे अपने टेस्ट लैंदा कि करदे की ने। सो कोई इस तरह का बदलाखोरी की नीति, जिस तरह राघव जी ने कहा, कुछ शिकायत आईया ने कि सोशल मीडिया से कुछ इस तरह दिया शब्दावलियां वरतिया जा रही ने कि जिहड़ियां सुनयोग नहीं है, ये अपना काम नहीं है। जदों मैं रोड शो करता सी, कोई अपना नौजवान कई बार एक्साइटेड हो जाते हैं, शहर च लंघते लंघते कोई बुलट मोटरसाइकिल का पटाका पा दिंदा सी, इमीजिएटली रोड शो रोक के असी पहला पता करते सी किहड़े मुंडे ने कीता, फिर उन्होंने प्यार ना कहिंदे सी, ना आपां इत्थे हुल्लड़बाजी करनी आए, आपां लोकां नूं डराउण नहीं आए, आपां आराम नाल गल करके अपना हथ बन के लोगों को कहो कि आओ आपां इकट्ठे होकर पंजाब नूं दुबारे पंजाब बनाए। तुहाडे चों बहुत सारे इहो जिहे ने जिहड़े 50-50 हज़ार, 70-70 हज़ार, 65-65 हज़ार, 75-75 हज़ार से जित के आए, मतलब विधानसभा 60-70-75 का मार्जन होना, इट मीनस उधर किसी ने पाई हुई नहीं, 1.25 लाख तो 1.25 लाख की एवरेज ला लो, 1 लाख तो 1.25 लाख के बीच एवरेज ला लो, वोट पोल होंगी एवरेज पा लीए तो 92 आ, जानी के 1 करोड़ तो ज़्यादा लोगों ने अपन वोटा पा के इतने भेजे है। 42.1% अपनी एवरेज, यानी कि लगभग हर दूजे बंदे ने अपन वोट पाती। इस मैंडेट नूं आपां लोकां दे लई वरतना है, लोकां दे उत्ते नहीं वरतना कि असी
ਡਰਾਉਣ ਲੱਗ ਜੇ SHO ਨੂੰ, ਤਹਿਸੀਲਦਾਰ ਨੂੰ, ਪਟਵਾਰੀ ਨੂੰ, ਪਿਆਰ ਨਾਲ ਗੱਲ ਕਰ ਲਓ। ਜੇ ਸੁਧਾਰਨ ਦੀ ਲੋੜ ਹੈ ਕਿਤੇ ਜਾ ਕੇ ਉੱਥੇ ਕਹੋ ਉਹਨਾਂ ਨੂੰ ਕਿ ਸਾਨੂੰ ਦੱਸੋ ਜੀ ਕੀ ਚਾਹੀਦਾ, ਤੁਸੀਂ ਬੜੇ ਅੱਛੇ ਹੋ, ਤੁਹਾਨੂੰ ਸਿਸਟਮ ਨੇ ਇਸ ਚਿੱਕੜ ਦੇ ਵਿੱਚ ਸੁੱਟਿਆ ਹੋਇਆ, ਸਾਨੂੰ ਦੱਸੋ ਇਹਨੂੰ ਸਾਫ਼ ਕਰਨ ਵਾਸਤੇ ਸਰਕਾਰੇ ਦੁਆਰੇ ਤੋਂ ਕੀ ਚਾਹੀਦਾ, ਆਪਾਂ ਪ੍ਰੋਵਾਈਡ ਕਰਾਵਾਂਗੇ। ਕਿਉਂਕਿ ਦੇਖੋ ਮੈਂ ਪਹਿਲਾਂ ਐਗਜ਼ਾਮਪਲ ਵੀ ਦਿੰਦਾ ਰਿਹਾ, ਲਗਭਗ ਖੇਤੀ ਵਾਲੇ ਹਾਂ ਸਾਰੇ, ਜੇ ਖਾਲ ਦੇ ਵਿੱਚੋਂ ਖੱਡ ਪੈ ਜੇ ਇੱਕ, ਉਹਨੂੰ ਜੇ ਤੁਸੀਂ ਬਾਹਰੋਂ ਅੱਡੀ ਮਾਰੋਗੇ ਉਹ ਇਧਰਲੇ ਪਾਸੇ ਨਿਕਲ ਜੂਗੀ, ਜੇ ਇਧਰਲੇ ਪਾਸੇ ਅੱਡੀ ਮਾਰੋਗੇ ਉਹ ਉਧਰਲੇ ਪਾਸੋਂ ਨਿਕਲ ਜੂਗੀ। ਜਿੰਨਾ ਚਿਰ ਅੱਡੀ ਅੰਦਰ ਨਹੀਂ ਵੱਜਦੀ ਖਾਲ ਦੇ ਪਾਣੀ ਦੇ, ਉਹਨਾਂ ਚਿਰ ਉਹ ਖੱਡ ਬੰਦ ਨਹੀਂ ਹੁੰਦੀ। ਸੋ ਤੁਸੀਂ ਉੱਥੇ ਆਪਦੇ ਛੋਟੇ ਮੋਟੇ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਘੂਰੀ ਜਾਓਗੇ, ਉਹਦੇ ਨਾਲ ਖੱਡ ਬੰਦ ਨਹੀਂ ਹੋਣੀ। ਸਾਨੂੰ ਦੱਸੋ ਇੱਥੋਂ ਅੱਡੀ ਵੱਜੂਗੀ, ਜਦੋਂ ਇੱਥੋਂ ਚੰਡੀਗੜ੍ਹੋਂ ਅੱਡੀ ਵੱਜ ਗਈ ਫਿਰ ਉਹ ਬੰਦ। ਸੋ ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਰਿਹਾ, ਆਰਡਰ ਕੋਈ ਹੋਰ ਦਿੰਦੇ ਰਹੇ ਨੇ, ਸਸਪੈਂਡ ਕੋਈ ਹੋਰ ਹੁੰਦੇ ਰਹੇ ਨੇ, ਗਲਤ ਕੰਮ ਕੋਈ ਹੋਰ ਕਰਾਉਂਦਾ ਰਿਹਾ, ਸਸਪੈਂਡ ਕੋਈ ਹੋਰ ਹੁੰਦਾ ਰਿਹਾ। ਉਹੀ ਨਾ ਤਕੜੇ ਦੀ ਸੱਤੀ ਵੀਹੀ ਸੌ, ਜਿਹਦੀ ਜਿਹਦੇ ਚੱਲਦੀ ਹੈ ਚਲਾ ਜਾਂਦਾ, ਇਹ ਹੁਣ ਨਹੀਂ ਚੱਲੂਗਾ। 25,000 ਨੌਕਰੀਆਂ ਦਾ ਕੱਲ੍ਹ ਆਪਾਂ ਨੇ ਵਾਅਦਾ ਕੀਤਾ, ਗਰੰਟੀ ਦਿੱਤੀ ਹੈ, ਔਰ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਰਿਕਰੂਟਮੈਂਟਸ, ਉਹਨਾਂ ਦਾ ਐਡਵਰਟਾਈਜ਼ਮੈਂਟ ਨੋਟੀਫਿਕੇਸ਼ਨ ਜਾਰੀ ਹੋਊਗਾ, ਔਰ ਉਹਦੇ ਵਾਸਤੇ ਤੁਹਾਡੇ ਕੋਲ ਬਹੁਤ ਸਾਰੇ ਲੋਕ ਆਉਣਗੇ। ਸਾਡਾ ਮੁੰਡਾ ਹੈ ਜੀ, ਆਹ ਸਾਡੀ ਕੁੜੀ ਹੈ ਜੀ, ਆਹ ਥੋੜ੍ਹਾ ਜਿਹਾ ਇੰਨੇ ਕੁ ਜੇ ਕਿਤੇ ਹੋ ਜੇ ਤੁਹਾਡੇ ਸਾਈਨ, ਮੈਂ ਥੋੜ੍ਹੇ ਜਿਹੇ ਨੰਬਰ ਘੱਟਦੇ ਨੇ, ਇਹਦਾ ਮਤਲਬ ਜੇ ਤੁਸੀਂ ਸਾਈਨ ਕਰਦੇ ਹੋ, ਸਿਫਾਰਿਸ਼ ਕਰਦੇ ਹੋ, ਤੁਸੀਂ ਕਿਸੇ ਹੋਰ ਦਾ ਹੱਕ ਮਾਰ ਰਹੇ ਹੋ, ਭਾਵੇਂ ਉਹ ਉਹਦੀ ਸ਼ਾਇਦ ਸ਼ਾਇਦ ਤੁਹਾਡੇ ਤੱਕ ਪਹੁੰਚਣਾ ਹੋਵੇ, ਭਾਵੇਂ ਵੋਟ ਉਹਨੇ ਆਪਾਂ ਨੂੰ ਵੀ ਪਾਈ ਹੋਵੇ। ਦੇਖੋ ਜੇ ਆਪਾਂ ਟੇਲਰ ਮਾਸਟਰ ਕੋਲ ਜਾਂਦੇ ਹਾਂ, ਆਪਾਂ ਲੇਟ ਹੁੰਦੇ ਹਾਂ, ਵਿਆਹ ਪਰਸੋਂ ਨੂੰ ਹੈ, ਉਹ ਕਹਿੰਦਾ ਜੀ ਅਗਲੇ ਵੀਰਵਾਰ ਤੱਕ ਮੈਂ ਪੈਂਟ ਸ਼ਰਟ ਸਿਉਂਦੂੰਗਾ, ਆਪਾਂ ਕੀ ਕਹਿੰਦੇ ਹਾਂ ਫਿਰ 50 ਰੁਪਏ ਵੱਧ ਲੈ ਲਈ ਯਾਰ, ਮੈਨੂੰ ਪਰਸੋਂ ਨੂੰ ਵਿਆਹ ਹੈ, ਲੇਟ ਤਾਂ ਤੁਸੀਂ ਹੋ, 50 ਰੁਪਏ ਵੱਧ ਲੈ ਕੇ ਉਹ ਸਿਉਂ ਤਾਂ ਦੇਊਗਾ ਤੁਹਾਡਾ, ਪਰ ਕਿਸੇ ਹੋਰ ਦਾ ਤਾਂ ਰੋਕੂਗਾ, ਉਹ ਕਿਸੇ ਹੋਰ ਨੂੰ ਡਰ ਲਊਗਾ ਯਾਰ ਅਜੇ ਕਾਜ ਜੇ ਕਰਨੇ ਰਹਿੰਦੇ ਆ ਥੋੜ੍ਹੇ ਜਿਹੇ ਪਰਸੋਂ ਨੂੰ ਆ ਜੀ। ਇੱਥੋਂ ਚੱਲ ਪੈਂਦਾ ਕੰਮ ਆਪਣਾ, ਇਕੱਲੀ ਦਫ਼ਤਰੀ ਸਰਕਾਰੀ ਦਫ਼ਤਰੀ ਰਿਸ਼ਵਤ ਨਹੀਂ ਹੁੰਦੀ, ਤੁਸੀਂ ਟਾਈਮ 'ਤੇ ਜਾਂਦੇ ਤਾਂ ਤੁਹਾਡਾ ਵਿਆਹ ਤੋਂ ਪਹਿਲਾਂ ਉਹ ਸੂਟ ਬਣ ਜਾਂਦਾ, ਪਰ ਤੁਸੀਂ ਲੇਟ ਹੋ ਅਤੇ ਤੁਸੀਂ ਉਹਦੇ ਬਦਲੇ 'ਚ ਉਹਨੂੰ ਵੱਧ ਪੈਸੇ ਦੇ ਤੇ ਅਤੇ ਉਹਨੇ ਕਿਸੇ ਹੋਰ ਦਾ ਰੋਕ ਲਿਆ। ਸੋ ਜੇ ਤੁਸੀਂ ਕੋਈ ਸਿਫਾਰਿਸ਼ ਇਹੋ ਜਿਹੀ ਕਰੋਗੇ ਤਾਂ ਫਿਰ ਇਹਦਾ ਮਤਲਬ ਕਿਸੇ ਹੋਰ ਦਾ ਹੱਕ ਮਾਰੋਗੇ। ਆਮ ਆਦਮੀ ਪਾਰਟੀ ਇਸ ਕੰਮ ਵਾਸਤੇ ਨਹੀਂ ਬਣੀ, ਦਿੱਲੀ ਦੇ ਵਿੱਚ ਵੀ ਇਹਦੀ ਹੁੰਦਾ, ਦਿੱਲੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਹਰ ਗੱਲ ਦਾ ਨੋਟਿਸ ਲੈਂਦੇ ਨੇ। ਇੱਕ ਵਾਰੀ ਕੀ ਹੋਇਆ ਪਤਾ ਲੱਗਿਆ ਵੀ ਦਿੱਲੀ ਦੇ ਇੱਕ ਹਸਪਤਾਲ 'ਚ 2 ਰੁਪਈਆਂ ਦੀ ਪਰਚੀ ਕੱਟੀ ਜਾ ਰਹੀ ਹੈ ਦਵਾਈ ਲੈਣ ਵਾਸਤੇ, 2 ਰੁਪਈਆਂ ਦੀ ਪਰਚੀ ਕੱਟ ਰਹੇ ਨੇ। ਮੁੱਖ ਮੰਤਰੀ ਸਾਹਿਬ ਖੁਦ ਗਏ ਉੱਥੇ, ਜਾ ਕੇ ਚੈੱਕ ਕੀਤਾ ਕਿੰਨੇ ਪੈਸੇ ਦਿੱਤੇ, ਕਹਿੰਦੇ 2 ਰੁਪਈਏ। ਉਹਨਾਂ ਨੂੰ ਬੁਲਾਇਆ, ਇਹ 2 ਰੁਪਈਏ ਕਾਹਦੇ ਲੈ ਰਹੇ ਹੋ ਤੁਸੀਂ, ਜਦਕਿ ਇਸ ਤਾਂ ਫ੍ਰੀ ਕੀਤਾ ਹੋਇਆ। ਜਿਹੜਾ ਮੁੱਖ ਮੰਤਰੀ 2 ਰੁਪਈਏ ਲੋਕਾਂ ਦੇ ਬਚਾਉਣ ਲਈ ਆਪ ਜਾ ਸਕਦਾ, ਉਹ ਲੋਕਾਂ ਦਾ ਕਰੋੜਾਂ ਦਾ ਨੁਕਸਾਨ ਕਿਵੇਂ ਚੱਲੂਗਾ। ਉਹੀ ਆਪਣੀ ਪਾਰਟੀ ਹੈ, ਉਹੀ ਨੈਸ਼ਨਲ ਕਨਵੀਨਰ ਨੇ। ਸੋ ਦਿੱਲੀ ਦੇ ਵਿੱਚ ਮੈਂ ਆਪ ਖੁਦ ਦੇਖਦਾ ਰਿਹਾ, ਕਿਉਂਕਿ ਮੈਂ ਜਦੋਂ ਸੈਸ਼ਨ ਹੁੰਦਾ ਸੀ ਦਿੱਲੀ ਹੁੰਦੇ ਸੀ, ਮੇਲ ਜੋਲ ਹੁੰਦਾ ਰਹਿੰਦਾ ਸੀ ਸਰਕਾਰ ਨਾਲ, ਔਰ ਹਰ MLA ਅਤੇ ਮਿਨਿਸਟਰ ਦਾ ਸਰਵੇ ਹੁੰਦਾ ਕਿ ਉਹਦੇ ਬਾਰੇ ਲੋਕ ਕੀ ਕਹਿੰਦੇ ਨੇ, ਉਹ ਸਾਰਾ ਸਰਵੇ ਆਉਂਦਾ, ਫਿਰ ਮੈਚ ਕੀਤਾ ਜਾਂਦਾ, ਪਤਾ ਵੀ ਨਹੀਂ ਹੁੰਦਾ ਉਹਨਾਂ ਨੂੰ ਕਿ ਸਾਡਾ ਸਰਵੇ ਹੋ ਰਿਹਾ। ਇਸੇ ਕਰਕੇ ਦਿੱਲੀ 'ਚ ਇਸ ਵਾਰ ਕੀ ਹੋਇਆ, 21-22 ਇਹੋ ਜਿਹੇ MLA ਸੀ ਜਿਨ੍ਹਾਂ ਦੀ ਕਰੰਟ ਸੀ, ਟਿਕਟ ਨਹੀਂ ਮਿਲੀ, ਜ਼ਿਆਦਾਤਰ ਤਾਂ ਪਾਰਟੀ ਦੇ ਨਾਲ ਹੀ ਨੇ, ਕੋਈ ਐਸੀ ਗੱਲ ਨਹੀਂ, ਪਰ ਚੇਂਜ ਕਰ ਦਿੱਤੀਆਂ ਗਈਆਂ ਟਿਕਟਾਂ ਸਰਵੇ 'ਚ, ਥੋੜ੍ਹਾ ਜਿਹਾ ਨੈਗੇਟਿਵ ਆਇਆ ਸੀਗਾ ਕਿ ਐਂ ਨਹੀਂ ਹੋਇਆ ਜੇ ਐਂ ਨਹੀਂ ਹੋਇਆ, ਅਤੇ 21-22 ਜਿਹੜੇ ਇਸ ਵਾਰ ਸੀਗੇ 20 'ਚ ਜਿਨ੍ਹਾਂ ਦੀ ਟਿਕਟਾਂ ਕੱਟੀ ਸੀ ਨਵਿਆਂ ਨੂੰ ਦੇਤੀਆਂ, ਉਹ 21-22 ਜਿੱਤ ਗਏ ਸਾਰੇ।
ਸੋ ਆਮ ਆਦਮੀ ਪਾਰਟੀ ਕੋਈ ਕੁਨਬਾ ਬਣਾਉਣ ਵਾਸਤੇ ਨਹੀਂ ਹੈਗੀ ਕਿ ਹੁਣ ਇਹ ਸਾਡੀ ਠੀਠ ਪੱਕੀ ਹੋਈ ਹੈ ਬਸ, ਜਿਵੇਂ ਇਹਨਾਂ ਕਾਂਗਰਸੀਆਂ 'ਚ ਹੁੰਦਾ ਵੀ ਮਲੂਕੇ ਨੇ ਇੱਥੋਂ ਲੜਨਾ ਹੀ ਲੜਨਾ, ਇਹਨੇ ਫਲਾਨੇ ਨੇ ਕਹਿ ਰਹੇ ਨੇ ਉੱਥੋਂ ਪੱਟੀ ਤੋਂ ਲੜਨਾ ਹੀ ਲੜਨਾ, ਤਾਂ ਉਹ ਜਿਹੜੇ ਨਵੇਂ ਨੇ ਉਹਨਾਂ ਲਈ ਤਾਂ ਦਰਵਾਜ਼ੇ ਹੀ ਬੰਦ ਹੋ ਜਾਂਦੇ ਨੇ ਵੀ ਤਾਂ ਇਹ ਤਾਂ ਮਤਲਬ ਪੱਕਾ ਹੋ ਗਿਆ ਜੀ, ਹੁਣ ਸਾਨੂੰ ਤਾਂ ਨਹੀਂ ਮਿਲਦੀ, ਠੀਕ ਹੈ ਨਾ। ਸੋ ਇਸ ਕਰਕੇ ਜੇ ਤੁਸੀਂ ਆਪਣੇ ਆਪ ਨੂੰ ਪੱਕੇ ਰੱਖਣਾ, ਸੀਟ ਪੱਕੀ ਕਰਨੀ ਹੈ, ਤਾਂ ਲੋਕਾਂ ਨਾਲ ਪਬਲਿਕ ਨਾਲ ਪੱਕੀ ਦੋਸਤੀ ਕਰਨੀ ਪਊਗੀ। ਲੋਕਾਂ ਦੇ ਕੰਮ ਜਿਹੜੇ ਨੇ ਉਹ ਪੱਕੇ 'ਚ ਹੀ ਕਰਨੇ ਪੈਣਗੇ, ਜੇ ਕੱਚੇ 'ਚ ਕੋਈ ਕੰਮ ਹੋ ਗਿਆ ਤਾਂ ਉਹਦੀ ਰਿਪੋਰਟ ਆ ਜੂਗੀ ਸਾਡੇ ਕੋਲ। ਮੈਂ ਤੁਹਾਨੂੰ ਸਲਾਹ ਦਿੰਦਾ, ਇਹ ਡਰਾ ਨਹੀਂ ਰਿਹਾ ਮੈਂ, ਔਰ ਮੈਨੂੰ ਉਮੀਦ ਹੈ ਤੁਸੀਂ ਕਰੋਗੇ, ਕਿਉਂਕਿ ਜਦੋਂ ਟਿਕਟਾਂ ਦੇ ਰਹੇ ਸੀ ਉਦੋਂ ਵੀ ਬਹੁਤ ਕੁਛ ਤੁਹਾਡੇ ਬਾਰੇ ਪਤਾ ਕੀਤਾ ਗਿਆ, ਤਾਂ ਜੇ ਤੁਸੀਂ ਟਿਕਟਾਂ ਵਾਸਤੇ ਐਲੀਜੀਬਲ ਸਮਝੇ ਗਏ ਤਾਂ ਇਹਦਾ ਮਤਲਬ ਤੁਹਾਡੇ 'ਤੇ ਯਕੀਨ ਹੈਗਾ ਹੈ ਪਾਰਟੀ ਨੂੰ, ਅਤੇ ਹੋਰ ਵੀ ਜ਼ਿਆਦਾ ਯਕੀਨ ਪੱਕਾ ਕਰੋ। ਸਾਰੇ ਤੁਸੀਂ ਮੰਤਰੀ ਹੋ, ਕੋਈ ਕੰਮ ਸਾਂਝਾ ਕੰਮ ਪਿੰਡਾਂ ਦਾ ਸਿੱਧੇ ਆ ਜਾਓ, ਮਨਿਸਟਰ ਸਾਹਿਬ ਬੈਠੇ ਨੇ, ਮਨਿਸਟਰੀਆਂ ਦੀ ਪੋਰਟਫੋਲੀਓ ਜਲਦੀ ਡਿਕਲੇਅਰ ਕਰ ਦਾਂਗੇ, ਉਹਨਾਂ ਨਾਲ ਗੱਲ ਕਰ ਲਓ, ਪਰ ਕੰਮ ਹੋਵੇ ਜਾਇਜ਼, ਮਾੜੇ ਕੰਮ ਦੀ ਸਿਫਾਰਸ਼ ਨਾ ਕਰਿਓ, ਚੰਗੇ ਕੰਮ ਦਾ ਖੈੜਾ ਨਾ ਛੱਡਿਓ, ਉਹ ਹੋਊਗਾ। ਵੱਖ ਵੱਖ ਕਿਸਮ ਦੇ ਸਾਡੇ ਕੋਲ MLA ਨੇ, ਸਾਰਾ ਸਮਾਜ ਬੈਠਾ ਮੇਰੇ ਸਾਹਮਣੇ, ਵਕੀਲ ਨੇ, ਡਾਕਟਰ ਨੇ, ਐਕਸਾਈਜ਼ ਐਂਡ ਟੈਕਸੇਸ਼ਨ ਦੇ ਅਫਸਰ ਨੇ, ਸਮਾਜ ਸੇਵੀ ਨੇ, ਸਿੰਗਰ ਨੇ, ਰਿਟਾਇਰਡ ਪੁਲਿਸਮੈਨ ਨੇ, ਵਪਾਰੀ ਨੇ, ਮਤਲਬ ਕੋਈ ਵਰਗ ਇਹੋ ਜਿਹਾ ਹੈ ਨਹੀਂ ਜਿਹੜਾ ਲੋਕਾਂ ਨੇ ਆਪਾਂ ਨੂੰ ਜਿਤਾ ਕੇ ਨਾ ਭੇਜਿਆ ਹੋਵੇ। ਇਸ ਕਰਕੇ ਇਹਨੂੰ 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 ਜਾਤ ਪਾਤ 'ਚ ਨਹੀਂ ਆਪਾਂ ਪਾਉਣਾ। ਕਈ ਵਾਰੀ ਮੀਡੀਆ ਕਹਿਣ ਲੱਗ ਜਾਂਦਾ ਪੰਜ ਇੱਧਰਲੇ ਮਾਲਵੇ ਦੇ ਨੇ ਜੀ, ਚਾਰ ਉੱਧਰਲੇ ਨੇ, ਦੁਆਬੇ ਨੂੰ ਐਂ ਕਰਤਾ ਜੀ, ਤਿੰਨ ਜੱਟ ਸਿੱਖ ਨੇ ਜੀ। ਲੋਕਾਂ ਨੇ ਵੋਟਾਂ ਸਾਰਿਆਂ ਨੇ ਪਾਈਆਂ ਨੇ, ਆਪਾਂ ਨੇ ਕਿਸੇ ਨਾਲ ਭੇਦਭਾਵ ਕੋਈ ਕਿਸੇ ਦਾ ਕਰਨਾ ਨਹੀਂ। ਜਿਹੜੇ ਦਬੇ ਕੁਚਲੇ ਲੋਕ ਨੇ ਉਹਨਾਂ ਦੇ ਘਰਾਂ ਜਾ ਕੇ ਆਇਓ, ਉਹਨਾਂ ਘਰਾਂ ਦੇ ਨਕਸ਼ੇ ਜ਼ਰੂਰ ਦੇਖ ਕੇ ਆਇਓ, ਜਿੱਥੇ ਚੁੱਲ੍ਹਾ ਹੈਗਾ ਪਰ ਅੱਗ ਨਹੀਂ, ਜੇ ਅੱਗ ਹੈ ਤਾਂ ਪ੍ਰਾਂਤ ਨਹੀਂ, ਜੇ ਪ੍ਰਾਂਤ ਹੈ ਤਾਂ ਆਟਾ ਨਹੀਂ, ਅਤੇ ਜੇ ਰਜਾਈ ਹੈ ਤਾਂ ਲੋਗੜ ਨਹੀਂ, ਜੇ ਲੋਗੜ ਹੈ ਤਾਂ ਛੱਤ ਨਹੀਂ। ਉਹਨਾਂ ਘਰਾਂ ਦੇ ਨਕਸ਼ੇ ਆਪਾਂ ਨੂੰ ਬਦਲਣੇ ਪੈਣਗੇ। ਉਹਨਾਂ ਲੋਕਾਂ ਨੇ ਬਹੁਤ ਭਾਰੀ ਗਿਣਤੀ 'ਚ ਆਪਣੇ 'ਤੇ ਯਕੀਨ ਕੀਤਾ, ਉਹਨਾਂ ਨੇ ਪੈਸੇ ਪੂਸੇ ਵੀ ਬਹੁਤ ਵੰਡੇ ਹੋਣਗੇ, ਆਪਾਂ ਤਾਂ ਕੁਛ ਨਹੀਂ, ਆਪਾਂ ਤਾਂ ਪਿਆਰ ਹੀ ਵੰਡਿਆ। ਸੋ ਆਪਣੇ ਦਫ਼ਤਰ ਖੋਲ੍ਹੋ ਹਰ ਹਲਕੇ 'ਚ, ਲਗਭਗ ਹਰ ਹਲਕੇ ਦੇ ਵੱਡੇ ਕਸਬਿਆਂ 'ਚ, ਔਰ ਇੱਥੇ ਤੁਹਾਨੂੰ ਦਫ਼ਤਰ ਆਪਣੇ ਫਲੈਟ 'ਚ ਆਪਣੇ ਘਰ 'ਚ ਮਿਲਣਗੇ। ਇੱਕ ਮੇਰੀ ਬੇਨਤੀ ਹੈ, ਟਾਈਮ 'ਤੇ ਆਇਆ ਕਰੋ, ਜੇ ਤੁਸੀਂ ਲੇਟ ਹੋ ਫਿਰ ਜੇ ਪਬਲਿਕ ਨੂੰ ਵੇਟ ਹੀ ਕਰਨਾ ਪੈ ਗਿਆ ਫਿਰ ਤਾਂ ਮਤਲਬ ਨਹੀਂ ਹੋ ਸਕਦਾ ਕੰਮ। ਇਹ ਵਕਤ ਦੇ ਪਾਬੰਦ ਜ਼ਰੂਰ ਬਣਿਓ, ਜਿਹੜਾ ਵਕਤ ਦਾ ਪਾਬੰਦ ਹੈ ਵਕਤ ਉਹਦਾ ਸਾਥ ਦਿੰਦਾ, ਜਿਹੜਾ ਵਕਤ ਤੋਂ ਪਿੱਛੇ ਰਹਿ ਜਾਂਦਾ ਤਾਂ ਫਿਰ ਵਕਤ ਬਹੁਤ ਅੱਗੇ ਲੰਘ ਜਾਂਦਾ। ਸੋ ਟਾਈਮ ਦੇ ਪਾਬੰਦ ਬਣਨਾ, ਕੋਈ ਮੀਟਿੰਗ, ਕੋਈ ਲੋਕਾਂ ਨਾਲ ਕੋਈ ਦਰਬਾਰ ਰੱਖਿਆ ਜਨਤਾ ਨਾਲ ਮੀਟਿੰਗ ਹੈ, ਟਾਈਮ 'ਤੇ ਜਾ ਕੇ ਬੈਠੋ। ਪਬਲਿਕ ਨੂੰ ਇੱਕ ਦੋ ਵਾਰੀ, ਕਈ ਵਾਰੀ ਪਬਲਿਕ ਨੂੰ ਵੀ ਲੱਗ ਜਾਂਦਾ 10 ਵਜੇ ਦਾ ਟਾਈਮ ਦਿੱਤਾ, ਸਾਢੇ ਕੁ ਦਸ ਆਉਣਗੇ, ਜਦੋਂ ਇੱਕ ਦੋ ਵਾਰੀ ਤੁਸੀਂ 10 ਵਜੇ ਬਹਿ ਗਏ ਨਾ, ਬਸ ਪਬਲਿਕ ਟਾਈਮ 'ਤੇ ਆਉਣ ਲੱਗ ਜਾਂਦੀ ਹੈ। ਸੋ ਇਸ ਗੱਲ ਨੂੰ ਆਪਾਂ ਨੇ ਸ਼ੋਰ ਕਰਨਾ ਕਿ ਆਪਾਂ ਨੇ ਇੱਕ ਵੀ ਅੱਧਾ ਘੰਟਾ ਪੌਣਾ ਘੰਟਾ ਖਰਾਬ ਨਹੀਂ ਕਰਨਾ। 18-18 ਘੰਟੇ ਕੰਮ ਕਰਨਾ ਪਊਗਾ, ਤਾਂ ਕਿਤੇ ਉਲਝੀ ਹੋਈ ਤਾਂ ਨਹੀਂ, 70 ਸਾਲ ਨਾਲ ਤਾਂ ਰਲਾਂਗੇ, 70 ਸਾਲ ਪਿੱਛੇ ਰਹਿ ਗਏ, ਅਤੇ ਫਿਰ ਇਹਦੇ ਵਾਸਤੇ ਆਪਾਂ ਇੱਧਰ ਉੱਧਰ ਨਹੀਂ ਦੇਖਣਾ ਕਿ ਮੇਰੇ ਪਿੱਛੇ ਕੌਣ ਨੇ ਜਾਂ ਮੇਰੇ ਬਰਾਬਰ ਕੌਣ ਨੇ। ਸਿਰਫ ਟਾਰਗੇਟ ਹੋਣਾ ਚਾਹੀਦਾ ਰੀਵਨ, ਜਿੰਨਾ ਚਿਰ ਰੀਵਨ ਟੱਚ ਨਹੀਂ ਕਰਦੇ ਰੇਸ ਖਤਮ ਨਹੀਂ ਹੁੰਦੀ, ਔਰ ਰੀਵਨ ਦਾ ਮਤਲਬ ਹੈ ਰੰਗਲਾ ਪੰਜਾਬ, ਰੀਵਨ ਤੋਂ ਅੱਗੇ ਰੰਗਲਾ ਪੰਜਾਬ ਹੈ, ਤਾਂ ਆਪਾਂ ਰੀਵਨ ਤੱਕ ਰੇਸ ਵਧੀਆ ਤਰੀਕੇ ਨਾਲ ਲਾ ਦਈਏ, ਅੱਗੇ ਪੰਜਾਬ ਉਹ ਪੰਜਾਬ ਹੈ ਜਿਹੜਾ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਗਿੱਧਿਆਂ ਵਾਲਾ, ਭੰਗੜਿਆਂ ਵਾਲਾ, ਮੁਗਦਰ ਚੱਕਦਾ, ਕਬੱਡੀਆਂ ਖੇਡਦਾ, ਛਿੰਝਾਂ ਵਾਲਾ, ਜਰਨੈਲਾਂ ਦਾ ਪੰਜਾਬ,
फौज भर्ती होण दे वास्ते मशहूर पंजाब, बड़े बड़े सिंगरां दा, बड़े बड़े राइटरां दा पंजाब, वो पंजाब जिहड़ा आपां वापस लिया सकते हैं जे तुहाडी रेस दे विच कोई कमी ना होवे। ते ए ना देखो कि इधर कौन है इधर कौन है, बस सीधा टारगेट एक रखो। देखो हुण तक अपने नाल की होया, जदों ऊठ जिहड़े ने कैमल उहनूं खूह च जोड़दे सी तां उहदे अखां ते खोपे ला देंदे, खोपे कहिंदे उहनूं, ऐदां ला देंदे, उहनूं इधर उधर नहीं दिखदा सी, उहनूं एक वारी उहनूं हक दिंदे सी तुर पैंदा सी, एक एक डंडा दो गेड़े होर मार दिंदे सी। उह तों बाद जदों उहदा मूँह इधर हुंदा तां जिहड़ा किसान है उह खेतां दे विच पाणी दे नक्के मोड़न चले जांदा सी, ऊठ इसे भुलेखे च ही तुरिया रहिंदा सी कि मेरे पिछे ही है जे खड़ के डंडा मारूगा। ते जदों उहनूं शाम नूं रोक लिया जांदा सी तां उह सोचदा सी अज तां बहुत ज़्यादा किलोमीटर दूर आ गए होवांगे, क्योंकि सवेर दे तुरे फिरदे आ, जदों खोपे खोले जांदे सी उत्थे खड़ा सी। आपां नूं इह जनता नूं 70 साल गेड़े ही कढ़ाई गए ने, हुण खोपे उतरे लोकां दे उत्थे खड़े आ, आपां लोकां नूं दूर लैके जाणा है, बहुत तरक्कियां ते लैके जाणा है। ये मेरा तुहानूं हंबल रिक्वेस्ट है, मिल के चलांगे। ये बहुत कुछ करनगे नैगेटिव खबरां जे वो। अकबर ने बीरबल नूं पुछया सच ते झूठ च की फर्क हुंदा है, बीरबल कहिंदा जी जिन्ना कन्ना ते अखां च हुंदा है। ਉਹ ਕਹਿੰਦਾ ਇਹਦਾ ਕੀ ਮਤਲਬ ਹੈ, ਇੰਨਾ ਕੀ ਫਰਕ ਹੈ? ਕਹਿੰਦਾ ਨਹੀਂ ਜੀ, ਜਿਹੜਾ ਕੰਨਾਂ ਵਿੱਚ ਵੀ ਸੁਣਦੇ ਹਾਂ ਉਹ ਝੂਠ ਹੈ, ਜਿਹੜਾ ਅੱਖਾਂ ਰਾਹੀਂ ਦੇਖਦੇ ਹਾਂ ਉਹ ਸੱਚ ਹੈ। ਸੋ ਮੈਨੂੰ ਵੀ ਕੰਨਾਂ ਰਾਹੀਂ, ਤੁਹਾਨੂੰ ਵੀ ਕੰਨਾਂ ਰਾਹੀਂ ਬਹੁਤ ਕੁਛ ਸੁਣਨਾ ਪਊਗਾ, ਝੂਠ ਹੈ। ਜਿੱਦਾਂ ਚਿਰ ਤੁਸੀਂ ਅੱਖਾਂ ਨਾਲ ਨਹੀਂ ਦੇਖਦੇ ਸੱਚ ਨਹੀਂ ਮੰਨਣਾ, ਔਰ ਮੈਂ ਵੀ ਇਹੀ ਕਰੂੰਗਾ, ਠੀਕ ਹੈ ਨਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਬਹੁਤ ਬਹੁਤ ਤੁਹਾਨੂੰ ਵਧਾਈਆਂ ਨੇ। ਜਾ ਕੇ ਪਿੰਡਾਂ ਦੇ ਵਿੱਚ ਕੰਮ ਕਰੋ, ਖੁਸ਼ੀਆਂ ਮਨਾ ਲਈਆਂ ਹੁਣ ਹੁਣ ਦੇਖੋ ਨੈਲਸਨ ਮੰਡੇਲਾ ਜੀ ਨੇ ਕਿਹਾ ਸੀਗਾ ਕਿ ਜਦੋਂ ਲੋਕ ਨੈਲਸਨ ਮੰਡੇਲਾ ਨੇ ਪੁੱਛਿਆ ਕਿ ਲੀਡਰ ਕਿਵੇਂ ਬਣਦੇ ਨੇ, ਲੋਕ ਲੀਡਰ ਕਿਹਨੂੰ ਮੰਨਦੇ ਨੇ, ਤਾਂ ਉਹਨਾਂ ਨੇ ਕਿਹਾ ਜਦੋਂ ਲੋਕਾਂ ਨੇ ਖੁਸ਼ੀ ਮਨਾਉਣੀ ਹੋਵੇ, ਕੌਮ ਨੇ ਕੋਈ ਖੁਸ਼ੀ ਮਨਾਉਣੀ ਹੋਵੇ ਤਾਂ ਆਪ ਪਿੱਛੇ ਹੋ ਜਾਓ, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ। ਅਤੇ ਕਹਿੰਦੇ ਜਦੋਂ ਕੌਮ 'ਤੇ ਕੋਈ ਭੀੜ ਪੈ ਜਾਵੇ, ਕੋਈ ਦੁੱਖ ਆ ਜਾਣ, ਕੋਈ ਮਸਲੇ ਆ ਜਾਣ, ਆਪ ਅੱਗੇ ਲੱਗੋ, ਲੋਕਾਂ ਨੂੰ ਘੁਆਓ ਪਿੱਛੇ, ਆਪਾਂ ਇਸ ਸਮੱਸਿਆ ਦਾ ਸਾਹਮਣਾ ਕਰਾਂਗੇ, ਲੜਾਂਗੇ, ਅਤੇ ਤਾਂ ਲੋਕ ਤੁਹਾਨੂੰ ਲੀਡਰ ਮੰਨ ਲੈਂਦੇ। ਇਹ ਉਲਟਾ ਕਰਦੇ ਰਹੇ ਆ, ਪਹਿਲਾਂ ਖੁਸ਼ੀ ਤਾਂ ਆਪ ਮਨਾਉਂਦੇ ਰਹੇ ਨੇ, ਲੀਡਰ ਮਹਿਫਲਾਂ ਲੱਗਦੀਆਂ ਰਹੀਆਂ ਮਹਿਲਾਂ 'ਚ, ਅਤੇ ਦੁੱਖਾਂ ਵੇਲੇ ਸਾਨੂੰ ਕਹਿੰਦੇ ਸੀ ਕੁਰਬਾਨੀ ਲਈ ਤਿਆਰ ਰਹੋ, ਵੀ ਦੁੱਖਾਂ ਵੇਲੇ ਲੋਕਾਂ ਨੂੰ ਅੱਗੇ ਕਰ ਦਿੰਦੇ ਸੀ। ਸੋ ਇਸ ਕਰਕੇ ਲੋਕਾਂ ਨੇ ਇਹਨਾਂ ਦਾ ਪੱਤਾ ਸਾਫ਼ ਕੀਤਾ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।